ਨਾਲ ਉਧਰਲੀ ਸਾਈਡ ਡੂੰਗਾ ਬਹੁਤ ਆ ਇੱਧਰਲੇ ਪਾਸੇ ਰੱਖਿਓ ਬਸ ਤੁਸੀਂ ਬਸ ਮਗਰ ਜਾਣਾ ਆਪਾਂ ਉਧਰ ਮੈਨੂੰ ਪਤਾ ਨਾ ਇੱਧਰ ਕੱਚਾ ਵਾ ਥਾਂ ਜ਼ਿਆਦਾ ਉਧਰ ਵੀ ਜ਼ਿਆਦਾ ਨਹੀਂ ਲਾਉਣੀ ਠੀਕ ਹੈ ਭਾਜੀ ਥੈਂਕ ਯੂ ਚਲੋ ਵੀ ਇਹ ਵੀ ਇੱਕ ਹੈਲਪ ਹੀ ਆ ਬੜੀ ਤਗੜੀ ਹਾਂ ਬੜੀ ਤਗੜੀ ਹੈਲਪ ਆ ਥੋੜਾ ਜਿਹਾ ਹੋਣਾ ਵਾਪਸੀ ਤਾਂ ਆਪਾਂ ਰਸਤਾ ਹੀ ਦੂਜਾ ਬਦਲ ਲਾਂਗੇ ਆਪਾਂ ਇੱਧਰ ਨੂੰ ਆਵਾਂਗੇ ਨਹੀਂ ਇਹ ਥੋੜੀ ਇੱਧਰ ਰੱਖਿਓ ਹੁਣ ਤੇ ਇੱਥੇ ਥੋੜਾ ਟੋਏ ਆਉਣੇ ਜੇ ਹਾਂ ਥੋੜਾ ਸਹੀ ਹੋ ਗਿਆ ਕੰਮ ਇੱਥੋਂ